ਵੇਰਕਾ ਦੇ ਆਊਟਸੋਰਸਿੰਗ ਮੁਲਾਜ਼ਮਾਂ ਵੱਲੋਂ ਅੱਜ ਫਿਰ ਮੈਨੇਜਮੈਂਟ ਦੇ ਖਿਲਾਫ ਧਰਨਾ ਦੇ ਕੇ ਕੀਤੀ ਗਈ ਨਾਅਰੇਬਾਜ਼ੀ। ਸੋਮਵਾਰ ਨੂੰ 10 ਵਜੇ ਦੇ ਲਗਭਗ ਬਠਿੰਡਾ ਦੇ ਵੇਰਕਾ ਮਿਲਕ ਪਲਾਂਟ ਵਿਖੇ ਵੇਰਕਾ ਦੇ ਆਊਟਸੋਰਸਿੰਗ ਮੁਲਾਜ਼ਮਾਂ ਨੇ ਬੋਲਦਿਆਂ ਕਿਹਾ ਕਿ ਸਾਡਾ ਜੋ ਆਪਣਾ ਦਿਵਾਲੀ ਦਾ ਬੋਨਸ ਹੈ ਉਹ ਇਹਨਾਂ ਵੱਲੋਂ ਸਹੀ ਢੰਗ ਦੇ ਨਾਲ ਨਹੀਂ ਦਿੱਤਾ ਜਾ ਰਿਹਾ ਅਤੇ ਸਾਡੇ ਬਹੁਤ ਸਾਰੇ ਮੁਲਾਜ਼ਮਾਂ ਦੇ ਨਾਲ ਵਧੀਕੀਆਂ ਕੀਤੀਆਂ ਜਾ ਰਹੀਆਂ, ਜਿਸ ਨੂੰ ਲੈ ਕੇ ਅੱਜ ਇਹਨਾਂ ਵੱਲੋਂ ਪੂਰੇ ਪੰਜਾਬ ਦੇ ਅੰਦਰ ਇਹ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ। ਉਹਨਾਂ ਕਿਹਾ ਕਿ ਅਗਰ ਆਪਣਾ ਮੈਨੇਜਮੈਂਟ ਵੱਲੋਂ ਇਹ ਜਿਹੜੇ ਅੱਜ ਇਹ ਜਿਹੜਾ ਆਪਦਾ ਆਪਣਾ ਰਵੱਈਆ ਉਹ ਉਸ ਨੂੰ ਨਾ ਬਦਲਿਆ ਤਾਂ ਉਹਨਾਂ ਵੱਲੋਂ ਆਉਣ ਵਾਲੇ ਦੌਰਾਨ ਸੰਘਰਸ਼ਾਂ ਨੂੰ ਹੋਰ ਤੇਜ਼ ਕੀਤਾ ਜਾਵੇਗਾ। मेरा नाम जसवीर सिंह है, वेरका आउटसोर्स यूनियन का जिहड़ा मैं बठिंडा जिले का प्रधान है जी। जिहड़ा अज दा इह रोस धरना गा वो साढ़े एडमन ब्लॉक के अगे दफ्तर के अगे लगाया गया गा, क्योंकि दिवाली वेले जिहड़ा वर्करां दा बोनस है जो लेबर एक्ट के लिखा हुआ है कि उन्होंने बनती तनखा का 8.33 दिता जाएगा, पर जिहड़ा इह मैनेजमेंट है वह हर साल की तरह जिहड़ा ये 8.33 नाल नहीं दे रही, जिसके विरोध के वजों अज पूरे पंजाब दे विच जिहड़ा ये रोस धरना चल रहा। बाकी वर्करां दे नाल दिनों दिन जिवें वधीकियां हुंदियां ने, जिवें उन्हां दा ओवरटाइम नहीं पूरा पैंदा जां उन्हां दी हाजरियां कट्टियां जांदियां ने, उन्हां दीआं गज़टड छुट्टियां ने उह नहीं पूरियां मिलदियां, उन्हां दा ईपीएफ दे विच कटौती कीती जांदी है, ईपीएफ नूं 12% दे जिन कानून कहिंदा 12% कट्टिया जाणा चाहिंदा है पर वह 12% नहीं कटते, अजिहियां जिहड़ियां उन्हां दीआं नगूणियां तनखाहां दे विच तनखाहां दे विच होर कटौतियां करदे ने, उह सारीआं मंगां नूं लै के ਜਿਹੜਾ ਅੱਜ ਦਾ ਇਹ ਰੋਸ ਧਰਨਾ ਜਿਹੜਾ ਉਹ ਕੀਤਾ ਜਾ ਰਿਹਾ ਇਹ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਜੀ। ਇੱਕ ਕੇਰਾਂ ਫਿਲਹਾਲ ਅਸੀਂ ਅੱਜ ਇੱਕ ਦਿਨ ਦੀ ਆ, ਜੇਕਰ ਇਹ ਮਤਲਬ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਪੂਰਾ ਸੰਘਰਸ਼ ਕਰਕੇ ਅਸੀਂ ਜਿਹੜਾ ਇਹਨੂੰ ਇਹਦੀ ਰੂਪ ਰੇਖਾ ਗੀ ਉਹ ਅੱਗੇ ਸੂਬਾ ਕਮੇਟੀ ਤੈਅ ਕਰੂਗੀ ਵੀ ਇਹ ਕੀ ਹੈਗਾ।